सो शब्द को निरंतर वास अलख जै देखा तै सोई। फिर वो शब्द की गल आती है, सो शब्द को निरंतर वास कथी है विश्वास। जब एक हो जाता है फिर वो शब्द की गल आती है जो बिना कन्नों से सुन रहा है, वो तो निरंतर वास है, लगातार चलता है। अमृत सद ही बरसता बुझा बुझण, वो शब्द हर वक्त चलता रहता है, वो कदे बंद नहीं होया। अनाद नाद का मतलब यही है, वो लगातार बजता है, तो हुक्म तो लगातार चलता तेरे अंदर, सारे ही चलता लगातार। तेरा ध्यान होर किते है, साडा ध्यान होर किते, हुक्म लगातार चलता है, हुक्म नहीं कदे बंद होता, बारिश नहीं कदे बंद हुई, अमृत सद ही बरसता है। बुझा बुझणहार जिन्होंने प्राप्त करे उन्होंने पता, पहला बुझणहार तो बन जा, बुझणहार बनेगा ता ही बुझेगा, गल बुझण वाली है। इन्हों पता विद्वानों में की गल है, कि अवस्था की गल है, अमृत सद ही बरसदा। हुण जिहड़ा सद ही बरसदा इन्हों का अमृत कित्थे है, किड़े अमृत की गल करते हैं, पौण की गल करते हैं, पौण अमृत कहते हैं। जो गुरु साहब कहने अमृत सद ही बरसदा बुझा बुझण हर, वह अमृत कहड़ा जो सद ही बरसद, उत्थे तक जाना है, उस अमृत तक जाना है। वह अमृत पीवे अमर सो होए, उन्होंने पी के अमर होता है। सो शब्द को निरंतर वास, वो फिर पक्का नहीं लाउंदे एक दूए दी डिगी हुई पग, दूए दी चाके सिर ते रखदे ने, दूए दी पग डिगी हुई चाके सिर ते रखदे ने, वी भाई पैरां च नहीं रोली दी पग सिर ते रख, वो ला के थले सुटदे ता ला के सुटदे ने एक दूए दी, वो तो डिगी हुई चाके उत्ते रखदे ने। सिखां दी पग डिगी हुई है पैरां च रुलदी, गुरबाणी सिर ते रखदी है चाके, वी सिर ते रख लो, ये रोल वाली चीज़ नहीं, इज्जत ये सिर ते रखने वाली चीज़ है। कहदे पिछे गोलक पिछे चौधर पिछे, सिक्की का कहनी है सिर ते रखो, एक दूए की पग चाह के सिर ते रखो, लाही दी नहीं होंदी किसी की, सिर ते रखी दी है चाह के, यही समझा रही है सिक्की, और की कर रही। जदों असी पगां लाउण वाले एक दूए दियां कहने असी सिखां, फिर गुस्सा आउंदा इस गल, गुरु की बिना भी सिख ही नहीं, फिर कहने भी तुसी सिख नहीं, ये नहीं सिखा, गुरु पगां ला नहीं रहा, गुरु ने पगां लाउण की कदे सिख्या नहीं दित्ती, असी तुहानूं सिख नहीं मनते, ये पगां लाउणियां ने, फिर तो कहना ही पऊगा। जे इन्हों सिख मान लीए फिर तो गुरु बदनाम हो गया साढ़ा, गुरु बदनाम हो गया, गुरु की बदनामी नहीं बर्दाश्त हो सकता, ये नहीं बर्दाश्त हो सकता, बदनाम हो जाओ, गुरु ना रिश्ता तोड़ लो, बेदावा दे जाओ, ठीक है कोई गल नहीं, जिन्होंने लौट आऊ फिर आ जाओ, नहीं लौट आऊ ना आवे। चाली मुक्ते अपने आप आए ने, कोई बुला तो गया नहीं, आगे ठीक है, फिर कंठ लाए छाड़ना आए तो इस कंठ लाए, जेड़ा बन जूगा सिख बन जूगा, फिर गुरु तो कदम भी नहीं कहता भी तू क्यों है। पर बदनामी जड़ी है साढ़े कर्म तो, बदनामी भी गुरु की होगी, साढ़े कर्म तो बढ़ियाई भी गुरु की होगी, साढ़े कर्म तो हो सिखा के कर्म, ऐसा कर्म नहीं करना जिदे नाल गुरु की बदनामी हो गई। जे कोई करूगा तो असी बिल्कुल कहांगे वह सिख नहीं है, बाणा लाउंदे रहे ने, बाणा लाउणा चाहीदा भी भाई, फिर करमाना ला दिओ, तुसीं सिक्खी छड्ड दिओ, जे काम करदे पुलिस वाला जे डाके मारदा कोई गलत काम करदा, पुलिस वर्दी ला नहीं लैंदी, फौजी है जे गलत काम करदा फौज वर्दी ला नहीं लैंदी, कानून है जाति तो है नहीं है,
जे नहीं चलना सिक्खी के खिलाफ तुम चलना फिर वर्दी ला दो, चलो कोई गल नहीं दुनिया ही चलती, ये करके देख लो तुम्हें यह फायदा, कोई लड़ाई तो कोई नहीं इस गल च। पर तुम जालम आप होवो, कहो जुल्म के खिलाफ है सिक्खी, सिक्खी जुल्म के खिलाफ है, जालम तो तुम आप हो, तुम जुल्म के खिलाफ की लड़ोगे, आप जालम है जड़ा। पहले जुल्म का देख लो हुंदा की है, गुरबाणी पढ़ के देखो जुल्म कहते कि अपने मर्जी देने जुल्म पढ़ाओ, गुरबाणी जो देखो गुरु किनू बोलते जुल्म, हुक्म का विरोध करना जुल्म, अपने पाने चलना जुल्म। कलकाती राजे कसाई, जिहदे को अपने मर्जी ना चलता कलकाती है को कसाई है, कसाई जुल्म करता हुंदा, होर की करता हुंदा, की करता हुंदा कसाई, जुल्म करता। जिहड़ा अपने पाने चलता वो कलकाती है उहदे कोल, और राजा है, क्योंकि भाने नहीं बनता, जो भाने नहीं बनता अपने भाने बनता वो राजा, कोई राजा छोटा कोई बड़ा, कसाई है, कसाई की करता जुल्म करता हूं, कसाई और की करता हूं, कसाई जुल्म करता, जोर की है सो जुल्म है, कबीर कह रहा है। धक्के जानवर ढा के हलाल कर लेना, यह हलाल है, जोर शक्ति नाल अपनी नाल ढाके जोर किए सो जुल्म है। जब तुम कहने कोई किसी को राज ना लाया है, दे है, जो लाया है निज बल से लाया है, जुल्म है, यही तो जुल्म है, यही तो जुल्म है, एक ही जान भी जुल्म की होता। सिक्खी छड़ी हुई है ना लोगों ने, ये तो दसनी ही होना इन्होंने सिक्खी छड़ी है, तुम दसी जान के नहीं सी, बहुत चिर हो गया, आम लोगों को पता नहीं सी, इन्हों का नंग जहर नहीं सी हो, नंग जहर हो गया ना सारा, इन्ना क टाइम लगता ही होंगे, कूड़ नखुट्टे नानका ओड़क सच, कूड़ नू खोटा होने 300-250 साल लगे तकरीबन, चलो 200 साल लगे, 100 साल तो लड़ते ही रहे, मिसलां तो लैके 200 साल च कूड़ खोटा साबित हो गया। झूठ साबित हो गया सब, जो कुछ इन्होंने किया सब सामने तस्वीर, कोई भी लुकी हुई गल नहीं रहेगी, इन्हों के मूँह ते कहते हैं पेपरों च अखबारों सब जहर है, कोई इन्हों की शर्म नहीं करता, झूठ की कहीं शर्म करी दी, झूठ का तो मूँह काला करके काला होता, पर आज ले आगे मूँह काला कर देना झूठ। हाँ जी, सो शब्द को निरंतर वास अलखं जय देखा तै सोई, वो तो शब्द अंदर है हृदय दे विच लगातार चलता है, वो सांस है उहदे नाल चलता है, उन्ने ही साह आने ने गिणती दे, जीवन हुक्म नाल है, उसे नूं साथ साथ सिमरना याद रखना, उस हुक्म दे बिना तां दूजा साह नहीं आउंदा तुहानूं, उत्थे ही हुक्म ने जां स्टॉप कर देना ना सब बंद हो जाऊ, निरंतर वास है हुक्म दा, लगातार शब्द अंदर है, अलखम जय देखा तै, अलखम अखां नाल ही नहीं ना हो, वो फुरना रूप है, जै देखना तुसी जै देखा तै सोई, सारिआं दे अंदर ही है, फिर जे अपने अंदर समझ आ गई तो सारिआं दे अंदर उही है। आज जो चल रहा है ना सृष्टि हुक्म नाले चल रही है, बाहर देखना जो भाणा वरत रहा, जो वरते सो तेरा भाणा, जो तेरे अंदर वरत रहा वो भी वह भाणा, जो बाहर वरत रहा वो भी वह भाणा, तेरे अंदर ओदा पाणा जे वरतदा तां तेरा पाणा नहीं वरतना चाहीदा, जिन्ना चिर अपना पाणा वरतदा ओदा पाणा नज़र नहीं आउंदा, जद अपना पाणा नहीं वरतदा अंदर ओदा पाणा समझ आ जाती है, मन टिक जाता है, टिक जाता अपना पाणा त्याग के ही टिकदा मन,
ਮਨ ਨਹੀਂ ਟਿਕਦਾ ਜਿੰਨਾ ਚਿਰ ਆਪਣੀ ਮਰਜ਼ੀ ਨਹੀਂ ਛੱਡਦਾ, ਭਾਣੇ 'ਚ ਨਹੀਂ ਛੱਡਦਾ, ਜਾਂ ਆਪਣਾ ਭਾਣਾ ਤਿਆਗ ਦਿੰਦਾ ਉਹਦਾ ਭਾਣਾ ਸਮਝ ਆ ਜਾਂਦਾ। ਜੋ ਵਰਤੇ ਸੋ ਤੇਰਾ ਭਾਣਾ, ਕੀ ਬਾਹਰ ਕੀ ਅੰਦਰ ਉਹਦਾ ਭਾਣਾ। ਜਦ ਦੇਖਾ ਤਤ ਮੇਰੇ ਅੰਦਰ ਵੀ ਤੇਰਾ ਭਾਣਾ, ਬਾਹਰ ਵੀ ਤੇਰਾ ਭਾਣਾ। ਪਵਨ ਕਾ ਵਾਸਾ ਸੁਨ ਨਿਵਾਸਾ, ਅਕਲ ਕਲਾ ਧਰ ਸੋਈ। ਪਵਨ ਕਾ ਵਾਸਾ ਸੁਨ ਨਿਵਾਸਾ, ਸੁਨ ਨਿਵਾਸਾ ਪਵਨ ਮਨ ਨੂੰ ਕਹਿੰਦੇ। ਕਹਿੰਦੇ ਇਹ ਜਿਹੜੀ ਪਵਨ ਤੁਸੀਂ ਕਹਿੰਦੇ ਹੋ ਸਰੀਰ ਦੀ ਹੈ, ਇਹ ਪਵਨ ਦੀ ਗੱਲ ਨਹੀਂ ਸੀ, ਤੁਸੀਂ ਅਰਥ ਬਦਲਦੇ ਪਵਨ ਦੇ। ਅੰਦਰਲੇ ਸਰੀਰ ਦੀ ਜਿਹੜੀ ਪਵਨ ਆ ਮਨ, ਪਵਨ ਮਨ ਸਹਿਜੇ ਰਿਹਾ ਸਮਾਈ। ਤੁਸੀਂ ਹਵਾ ਅਰਥ ਕਰ ਲਏ, ਹਵਾ ਬਾਹਰਲੇ ਸਰੀਰ ਦੀ ਹੈ, ਅੰਦਰਲੇ ਸਰੀਰ ਦਾ ਪਵਨ ਮਨ ਹੁੰਦਾ। ਉਹਦਾ ਆਧਾਰ ਕੀ ਹੈ? ਪਵਨ ਕਾ ਵਾਸਾ ਸੁਨ ਨਿਵਾਸਾ, ਅਕਲ ਕਲਾ ਧਰ ਸੋਈ। ਸੁਨ ਨਿਵਾਸਾ ਜਦੋਂ ਮਨ ਚੁੱਪ ਕਰ ਜਾਂਦਾ ਨਾ, ਇਹਦੀ ਇੱਛਾ ਖਤਮ ਹੋ ਜਾਂਦੀ ਹੈ, ਫਿਰ ਟਿਕ ਜਾਂਦਾ ਨਿਵਾਸ ਹੈ ਇਹਦਾ। ਸੁਨ ਵਿੱਚ ਨਿਵਾਸ ਹੈ, ਆਕਾਸ਼ ਵਿੱਚ ਆਕਾਸ਼ ਸੁਨ ਹੁੰਦਾ। ਆਕਾਸ਼ ਸੁਣ ਚੁੱਪ ਹੈ, ਬੋਲਦਾ ਕਾਹਦਾ ਹੈ? ਆਕਾਸ਼ ਗਰਜਨ ਕਾਹਦਾ ਹੁੰਦੀ ਹੈ? ਜਦ ਬੋਲ ਪੈਦਾ ਹੁੰਦਾ, ਹਵਾ ਟਕਰਾਉਂਦੀ ਹੈ ਇਹਦੇ ਨਾਲ। ਪਵਨਾ ਬੋਲੇ ਗਗਨ ਗਰਜਾ, ਜਿੰਨਾ ਚਿਰ ਪਵਨਾ ਬੋਲਦਾ ਨਹੀਂ ਗਗਨ 'ਚ ਗਰਜਨ ਪੈਦਾ ਨਹੀਂ ਹੁੰਦੀ, ਨਹੀਂ ਤਾਂ ਸੁਣਦਾ ਗਗਨ। ਜੇ ਮਨ ਵੀ ਸੁਣਦਾ ਹੈ, ਗਗਨ ਵੀ ਸੁਣਨਾ, ਦੋ ਇੱਕ ਨੇ। ਮਨ ਵੱਖਰਾ ਜ਼ਿਆਦਾ, ਜ਼ਿਆਦਾ ਬੋਲਦਾ ਗਗਨ ਸੁਣ, ਫਿਰ ਉਹ ਤਾਂ ਵੱਖਰਾ। ਮਨ ਬੋਲਦਾ ਗਗਨ ਸੁਣ, ਫਿਰ ਵੱਖਰਾ। ਅਕਲ ਕਲਾ ਧਰ ਸੋਈ, ਅਕਲ ਕਲਾ ਧਰ ਸੋਈ, ਫਿਰ ਇਹਦੀ ਧਰਾਤਲ ਕੀ ਹੈ? ਮਨ ਦੀ, ਮਨ ਦੀ ਧਰਾਤਲ ਕੀ ਹੈ? ਮਨ ਕਿਹੜੀ ਚੀਜ਼ 'ਤੇ ਖੜਾ? ਅਕਲ ਦੀ ਸ਼ਕਤੀ ਦੇ ਉੱਤੇ ਮਨ ਖੜਾ, ਅਕਲ ਦੀ ਸ਼ਕਤੀ ਨਾਲ ਰੁਕਦਾ। ਅਕਲ ਕਲਾ ਸ਼ਕਤੀ, ਅਕਲ ਦੀ ਸ਼ਕਤੀ ਇਹਨੂੰ ਬੰਨ ਕੇ ਰੱਖਦੀ ਹੈ। ਹਾਂ, ਇਹਦੀ ਧਰਾਤਲ ਕੀ ਹੈ? ਅਕਲ ਦੀ ਸ਼ਕਤੀ। ਅਕਲ ਦੀ ਸ਼ਕਤੀ ਬਿਨਾਂ ਮਨ ਬੰਨਿਆ ਨਹੀਂ ਜਾਂਦਾ। ਜਿੰਨਾ ਚਿਰ ਅਕਲ ਪੂਰੀ ਸ਼ਕਤੀ ਨਹੀਂ ਹੁੰਦੀ ਅਕਲ ਦੀ, ਅਕਲ ਦੀ ਸ਼ਕਤੀ ਕੀ ਹੈ? ਅਕਲ ਦੀ ਸ਼ਕਤੀ ਹੈ ਗਿਆਨ। ਅਕਲ ਦੀ ਸ਼ਕਤੀ ਕੀ ਹੈ? ਗਿਆਨ। ਗਿਆਨ ਕਾ ਬੰਦਾ ਮਨ ਰਹੇ। ਜੇ ਅਕਲ ਦੇ ਕੋਲ ਵਿਵੇਕ ਹੈ ਨਾ, ਵਿਵੇਕ ਬੁੱਧ ਹੈ, ਫਿਰ ਮਨ ਟਿਕਦਾ, ਉਦੋਂ ਪਹਿਲਾਂ ਮਨ ਨਹੀਂ ਟਿਕਦਾ। ਫਿਰ ਇਹਦੀ ਧਰਾਤਲ ਬਣਦੀ ਹੈ, ਉੱਥੇ ਟਿਕਦਾ ਹੈ, ਬੈਠਣ ਨੂੰ ਜਗ੍ਹਾ। ਉਹੀ ਇਹਦਾ ਬੋਝ ਚੱਕਦੀ ਹੈ, ਬਹੁਤ ਵਜ਼ਨ ਹੈ ਮਨ ਦੇ ਵਿੱਚ, ਇਹਦਾ ਵਜ਼ਨ ਮਾੜੀ ਅਕਲ ਨਹੀਂ ਚੱਕ ਸਕਦੀ, ਕਮਜ਼ੋਰ ਅਕਲ ਇਹਦਾ ਵਜ਼ਨ ਨਹੀਂ ਚੱਕ ਸਕਦੀ ਮਨ ਦਾ। ਵਿਵੇਕ ਬੁੱਧੀ ਇਹਦਾ ਵਜ਼ਨ ਚੱਕ ਸਕਦੀ ਹੈ। ਫਿਰ ਉਹ ਬਹਿ ਜਾ ਹੱਥ 'ਤੇ ਮੇਰੇ 'ਤੇ, ਹੱਥ 'ਤੇ ਰੱਖਦੀ। ਤਿੰਨ ਲੋਕ ਨਾਲੋਂ ਜ਼ਿਆਦਾ ਵਜ਼ਨ ਹੈ ਮਨ ਦਾ, ਤਿੰਨ ਲੋਕ ਦੀ ਤਾਂ ਇੱਛਾ ਇਹਦੇ ਵਿੱਚ, ਤਿੰਨ ਲੋਕ ਨਾਲ ਤਾਂ ਰਜਦਾ ਨਹੀਂ ਇਹ। ਤਿੰਨ ਲੋਕ ਦੀ ਇੱਛਾ ਇਹਦੇ ਵਿੱਚ, ਤਿੰਨ ਲੋਕ ਤੋਂ ਜ਼ਿਆਦਾ ਵਜ਼ਨ ਹੈ ਮਨ ਦਾ, ਤਾਂ ਹੀ ਨਹੀਂ ਕਾਬੂ ਹੁੰਦਾ। ਅਕਲ ਕਮਜ਼ੋਰ ਹੈ, ਮਨ ਵਜ਼ਨਦਾਰ ਹੈ। ਅਕਲ ਕਲਾ, ਅਕਲ ਦੀ ਕਲਾ, ਅਕਲ ਦੀ ਸ਼ਕਤੀ, ਧਰ ਸੋਈ, ਇਹਦੀ ਧਰਾਤਲ ਬਣਦੀ ਹੈ, ਇਹਦੀ ਧਰਾਤਲ ਉਹਦੇ ਆਸਰੇ ਖੜਦਾ ਹੈ। ਧਰਾਤਲ ਆਸਰਾ ਹੁੰਦਾ, ਅਕਲ ਦੇ ਆਸਰੇ ਖੜਦਾ। ਜੇ ਅਕਲ ਪੂਰੀ ਸ਼ਕਤੀ ਹੈ, ਵਿਵੇਕ ਬੁੱਧੀ ਹੈ, ਫਿਰ ਮਨ ਰੁਕਦਾ, ਵਰਨਾ ਮਨ ਨਹੀਂ ਰੁਕ ਸਕਦਾ। ਇਸ ਕਰਕੇ ਤੀਜਾ ਬੁੱਧ ਵਿਵੇਕਾ, ਹਰ ਪਰਿਓ ਸਵਾਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ। ਹਾਂ,
ਵਿਵੇਕ ਬੁੱਧੀ ਤੇ ਬਿਨਾਂ ਮਨ ਨਹੀਂ ਰੁਕਦਾ। ਨਦਰ ਕਰੇ ਸ਼ਬਦ ਘੱਟ ਮੈਂ ਵਸੈ ਵਿੱਚੋਂ ਭਰਮ ਗਵਾਏ। ਨਦਰ ਕਰੇ ਸ਼ਬਦ ਘੱਟ ਮੈਂ ਵਸੈ ਪਰਮੇਸ਼ਰ ਦੀ ਨਦਰ ਹੋਵੇ ਜੀ ਵਿੱਚੋਂ ਭਰਮ ਗਵਾਏ। ਜੇ ਪਰਮੇਸ਼ਰ ਦੀ ਕਿਰਪਾ ਹੋ ਜਾਏ ਸ਼ਬਦ ਘੱਟ ਦੇ ਵਿੱਚ ਪ੍ਰਗਟ ਹੋ ਜਾਏ ਘੱਟ ਮੈਂ ਵਸੈ ਵਿੱਚੋਂ ਭਰਮ ਗਵਾਏ। ਮਨ ਤਾਂ ਬੰਨਿਆ ਗਿਆ ਗੁਰਬਾਣੀ ਦੇ ਗਿਆਨ ਨਾਲੇ ਗੁਰਬਾਣੀ ਦੇ ਗਿਆਨ ਨਾਲੇ ਮੰਨਿਆ ਗਿਆ ਨਾ ਪਰ ਬੰਨ ਕੇ ਰੱਖਣਾ ਹੋਰ ਚੀਜ਼ ਹੈ ਖੁੱਲ੍ਹਾ ਛੱਡ ਦੇਣਾ ਹੋਰ ਚੀਜ਼ ਹੈ ਮਨ ਬੰਨ ਕੇ ਨਹੀਂ ਰੱਖਣਾ। ਬੰਨ ਕੇ ਰੱਖਣਾ ਤਾਂ ਉਨਾ ਚਿਰ ਹੈ ਜਿੰਨਾ ਚਿਰ ਇਹਦਾ ਖਤਰਾ ਹੈ ਖੁੱਲ੍ਹਾ ਛੱਡਣਾ ਹੈ ਅਸਲ 'ਚ ਬੰਨ ਕੇ ਨਹੀਂ ਰੱਖਣਾ। ਗਿਆਨ ਕਾ ਬੱਧਾ ਬੰਨ ਕੇ ਰੱਖਿਆ ਹੈ ਜੋ ਧਰਾਤਲ ਬੁੱਧੀ ਨੇ ਆਪਣੀ ਸ਼ਕਤੀ ਨੂੰ ਪਰਮੇਸ਼ਰ ਦੀ ਸ਼ਕਤੀ ਨਹੀਂ ਹੈ ਜੋ ਪ੍ਰਗਟ ਹੋਈ। ਜੇ ਪਰਮੇਸ਼ਰ ਆਪਣੀ ਸ਼ਕਤੀ ਕਰ ਦੇਵੇ ਸ਼ਬਦ ਗੁਰੂ ਪ੍ਰਗਟ ਕਰ ਦੇਵੇ। ਨਦਰ ਕਰੇ ਸ਼ਬਦ ਘੱਟ ਮੈਂ ਵਸੈ ਕਿਰਪਾ ਕਰ ਦੇਵੇ ਸ਼ਬਦ ਉਹਦਾ ਹੀ ਹੁਕਮ ਆ ਜਾਏ ਸਿੱਧਾ ਹੀ ਪ੍ਰਗਟ ਹੋ ਜਾਏ ਵਿੱਚੋਂ ਭਰਮ ਗਵਾਏ ਇਹਦਾ ਭਰਮ ਹੀ ਚਲਿਆ ਜਾਵੇ ਵਿੱਚੋਂ ਫਿਰ ਖਰਕਾ ਪੈਖੜ ਤਾਂ ਛੁੱਟੈ ਜਾਂ ਉੱਪਰ ਲੱਦਾ ਜਾਂ ਉੱਪਰੋਂ ਸ਼ਬਦ ਹੋਰ ਆ ਗਿਆ ਉੱਪਰੋਂ ਹੋਰ ਲੱਦਤਾ ਇਹਦੇ 'ਤੇ ਸ਼ਬਦ ਭਾਣਾ ਹੀ ਵਰਤ ਗਿਆ ਇਹਦੇ 'ਤੇ ਸਾਰਾ ਪਰਮੇਸ਼ਰ ਦਾ ਹੀ ਫਿਰ ਇਹਨੂੰ ਛੱਡ ਦਿਓ ਇਹਦਾ ਪੈਖੜ ਜਿਹੜਾ ਪਾਇਆ ਸੀ ਨਾ ਗਿਆਨ ਦਾ ਪੈਖੜ ਉਹ ਵੀ ਖੋਲ੍ਹ ਦਿਓ ਫਿਰ ਪੈਖੜ ਛੱਡ ਦਿਓ ਇਹਦਾ ਪੈਖੜ ਕਿਵੇਂ ਛੱਡਣਾ ਜਿੰਨਾ ਚਿਰ ਬੰਨ ਕੇ ਤਾਂ ਇਹਨੂੰ ਮੋਰੀ ਜੀ ਨਕਾਇਆ ਗੁਰਦਖਲਾਈ ਮੋਰੀ ਜਿੱਤ ਮਿਰਗ ਪੜਤਾ ਹੈ ਚੋਰੀ ਇਹ ਚੋਰੀ ਜਿਹੜੀ ਮੋਰੀ ਬਾਹਰ ਨਿਕਲਦਾ ਸੀ ਨਾ ਮਾਇਆ 'ਚ ਉਹ ਤਾਂ ਕਰਤੀ ਬੰਦ ਫਿਰ ਦੂਏ ਪਾਸੇ ਜਿਹੜੀ ਸੀ ਸੱਚਖੰਡ ਵੱਲ ਨੂੰ ਮੁਕਤ ਦੁਆਰਾ ਸੌਂਕਰਾ ਉੱਥੇ ਨਹੀਂ ਕੱਢਿਆ ਇਹਨੂੰ ਬੰਨ ਕੇ ਬੰਨ ਪਰਲੇ ਪਾਸੇ ਨਿਕਲਦੀ ਸਰ ਛੱਡਦਾ ਉੱਧਰ ਸ਼ਬਦ ਸੁਣਦਾ ਹੀ ਸੀਗਾ ਉਹ ਸ਼ਬਦ ਕੀ ਹੈ ਜਾਂ ਸ਼ਬਦ ਪ੍ਰਗਟ ਹੁੰਦਾ ਮੋਰੀ ਤਾਂ ਹੁੰਦੀ ਹੈ ਮੋਰੀ ਜਿਹੜੀ ਹੁੰਦੀ ਹੈ ਨਾ ਉਹ ਸ਼ਬਦ ਦੀ ਕਿਰਨ ਵਾਲੇ ਹੁੰਦੀ ਹੈ ਮੋਰੀ ਸ਼ਬਦ ਸੁਣਦਾ ਗੱਲ ਕੂੜ ਦੀ ਕੰਧ 'ਚ ਮੋਰੀ ਹੋਊ ਤਾਂ ਹੀ ਸੁਣੂ ਭਰਮ ਦੀ ਕੰਧ ਢਹੂਗੀ ਵਿੱਚ ਦੀ ਸੁਰਾਖ ਹੋਊ ਤਾਂ ਹੀ ਸੁਣੂ ਗੱਲ ਦੁਬਾਰਾ ਸੁਰਾਖ ਰੱਖ ਲੈਂਦੇ ਤਾਂ ਗੱਲ ਸੁਣ ਲੂ ਬਸ ਫਿਰ ਖੜਕਾ ਪੈਖੜ ਤਾਂ ਛੁੱਟੇ ਤਨ ਮਨ ਨਿਰਮਲ ਨਿਰਮਲ ਬਾਣੀ ਨਾਮੋ ਮਨ ਵਸਾਏ ਤਨ ਮਨ ਨਿਰਮਲ ਤਨ ਔਰ ਮਨ ਦੋਏ ਨਿਰਮਲ ਹੋ ਜਾਂਦੇ ਨੇ ਨਿਰਮਲ ਬਾਣੀ ਬਾਣੀ ਵੀ ਨਿਰਮਲ ਹੋ ਜਾਂਦੀ ਹੈ ਨਾਮੋ ਮਨ ਵਸਾਏ ਨਾਮ ਨਾਲ ਫਿਰ ਮਨ ਵਸ ਜਾਂਦਾ ਟਿਕ ਜਾਂਦਾ ਵਸਿਆ ਹੋਇਆ ਜਿਹੜਾ ਆਦਮੀ ਹੈ ਉਹ ਖੁੱਲ੍ਹਾ ਹੁੰਦਾ ਬੰਨਿਆ ਹੋਇਆ ਨਹੀਂ ਹੁੰਦਾ ਵਸਿਆ ਹੋਇਆ ਬੰਨਿਆ ਹੋਇਆ ਨਹੀਂ ਹੁੰਦਾ ਬੰਨਿਆ ਹੋਇਆ ਵਸਿਆ ਹੋਇਆ ਨਹੀਂ ਹੁੰਦਾ ਜੇ ਕੋਠੜੀ 'ਚ ਬੰਦ ਹੋਵੇ ਕੋਈ ਵਸਿਆ ਹੋਇਆ ਥੋੜ੍ਹੀ ਕਹਿੰਦੇ ਤਾਂ ਕੈਦ ਕੀਤਾ ਹੋਇਆ ਕੈਦ ਕੀਤਾ ਔਰ ਵਸੇ ਹੋਏ ਦੇ ਵਿੱਚ ਫਰਕ ਹੈ ਵਸਿਆ ਤਾਂ ਬਹੁਤ ਦੂਰ ਤੱਕ ਘੁੰਮ ਫਿਰ ਸਕਦਾ ਹੈ ਸੱਚਖੰਡ ਤੋਂ ਬਿਨਾਂ ਵਸਦਾ ਹੀ ਨਹੀਂ ਬੰਦ ਸੰਸਾਰ 'ਚ ਨਵਾਸਾ ਨਹੀਂ ਇਹਦਾ ਸੰਸਾਰ ਤਾਂ ਭਟਕਦਾ ਜੇ ਭਟਕਦਾ ਤਾਂ ਵਸਦਾ ਨਹੀਂ ਜੇ ਵਸਦਾ ਤਾਂ ਭਟਕਦਾ ਨਹੀਂ ਜਿੰਨਾ ਚਿਰ ਮਨ 'ਚ ਭਟਕਣਾ ਵਸਿਆ ਹੋਇਆ ਨਹੀਂ ਜਾਂ ਵਸ ਗਿਆ ਫਿਰ ਭਟਕਣਾ ਨਹੀਂ ਫਿਰ ਭੁੱਖੇ ਨਹੀਂ ਕੋਈ ਭਟਕਣਾ ਤਾਂ ਭੁੱਖ ਹੈ ਇੱਛਾ ਹੀ ਜਾਂ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਪਾਰਾ ਫਿਰ ਵਸਦਾ ਹੈ ਪਹਿਲਾਂ ਨਹੀਂ ਵਸਦਾ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਪਾਰਾ ਸ਼ਬਦ ਗੁਰੂ ਨਾਮ ਜਾਂ ਪ੍ਰਾਪਤ ਹੋ ਗਿਆ ਬਿਨਾਂ ਕੰਨਾਂ ਦੇ ਸੁਣਨ ਵਾਲੀ ਬਾਣੀ ਨਾਲ ਜਾਂ ਸੰਪਰਕ ਹੋ ਗਿਆ ਫਿਰ ਲੋੜ ਹੀ ਨਹੀਂ ਕਿਸੇ ਚੀਜ਼ ਦੀ ਰਹੀ ਸਰੀਰ ਦੀਆਂ ਲੋੜਾਂ ਬਾਹਰ ਰਹਿ ਗਈਆਂ ਮਾਇਆ 'ਚ ਰਹਿ ਗਈਆਂ ਗਾਂ ਨੂੰ ਗਿਆਨ ਦੀ ਭੁੱਖ ਹੈ ਜਿੰਨੀ ਮਰਜ਼ੀ ਚਰੇ ਬਹੁਤ ਬੜਾ ਏਰੀਆ ਹੈ ਇਹ ਜਿਹੜਾ ਹੁਣ ਸਵਾਲ ਨਾ ਸਾਡੇ ਆਹ ਕਿਉਂ ਹੁੰਦਾ ਸੰਸਾਰ 'ਚ
ਉਹਦੇ ਸਾਰੇ ਕਿਉਂ ਦੇ ਜਵਾਬ ਸੱਚਖੰਡ 'ਚ ਨੇ, ਕਿਉਂਕਿ ਉੱਥੋਂ ਭਾਣਾ ਵਰਤਦਾ ਇੱਥੇ। ਇਹ ਸਾਰੀ ਕਿਉਂ ਸੰਸਾਰ ਦੀ ਕਿਉਂ ਦੇ ਜਵਾਬ ਨਾ ਉੱਥੇ ਨੇ ਉੱਥੋਂ ਹੈ, ਉੱਥੋਂ ਦੇਖਦੇ ਫਿਰ ਬੈਠ ਕੇ ਵੀ ਇਹ ਕਿਉਂ ਹੁੰਦਾ, ਇੱਥੇ ਕਿਉਂ ਦੇ ਜਵਾਬ ਨਹੀਂ, ਇੱਥੇ ਇਸ ਤੋਂ ਸਿਰਫ ਇੰਨੇ ਜਵਾਬ ਹੈ ਅਸੀਂ ਗਲਤ ਜੋੜ ਲਿਆ ਧਰਮ। ਧਾਰਮਿਕ ਆਦਮੀ ਭਗਵਾਨ ਹੁੰਦਾ, ਉਹਨੂੰ ਸਾਰਾ ਪਤਾ ਹੁੰਦਾ, ਉਹਦੇ ਕਰਕੇ ਸੰਸਾਰ ਚੱਲਦਾ, ਇਹ ਗਲਤ ਹੈ। ਧਾਰਮਿਕ ਆਦਮੀ ਸਭ ਤੋਂ ਛੋਟਾ ਹੁੰਦਾ, ਸੰਸਾਰ 'ਚ ਭਾਵੇਂ ਵੱਡਾ ਹੋਵੇ ਪਰਮੇਸ਼ਰ ਦੇ ਦਰਬਾਰ ਸਭ ਤੋਂ ਛੋਟਾ ਹੁੰਦਾ, ਉਹਨੂੰ ਕੁਛ ਵੀ ਗਿਆਨ ਨਹੀਂ ਹੁੰਦਾ, ਉਹਨੂੰ ਇੰਨਾ ਹੀ ਗਿਆਨ ਹੁੰਦਾ ਵੀ ਮੈਂ ਕੀ ਹਾਂ, ਮੈਂ ਕੀ ਗਲਤੀ ਕੀਤੀ ਸੀ। ਉਹ ਗਲਤੀਆਂ ਮੰਨ ਕੇ ਆਪਣੇ ਘਰ ਜਾਂਦਾ ਵਾਪਸ, ਜਾਂ ਮੇਰਾ ਘਰ ਨਹੀਂ। ਸੰਸਾਰ ਕਿਵੇਂ ਚੱਲਦਾ, ਕਿਵੇਂ ਨਹੀਂ ਚੱਲਦਾ, ਕੌਣ ਚਲਾਉਂਦਾ, ਇੰਨਾ ਹੋਰ ਨੂੰ ਪਤਾ। ਕਿਵੇਂ ਚੱਲਦਾ ਨਹੀਂ ਪਤਾ, ਕੌਣ ਚਲਾਉਂਦਾ ਇਹਦਾ ਪਤਾ, ਹੁਕਮ ਨਾਲ ਚਲਾਉਂਦਾ। ਆਹ ਕਿਉਂ ਹੋ ਗਿਆ, ਕਿਉਂ ਨਹੀਂ ਹੋਇਆ, ਇਹ ਉਹਨੂੰ ਮਤਲਬ ਨਹੀਂ। ਉਹ ਕਹਿੰਦਾ ਉਹਦੀ ਮਰਜ਼ੀ ਹੈ ਪਰਮੇਸ਼ਰ, ਇਹ ਗੱਲ ਦਾ ਗੁਰਬਾਣੀ ਜਵਾਬ ਨਹੀਂ ਹੈ। ਆਹ ਕਿਉਂ ਹੋ ਗਿਆ, ਆਹ ਕਿਉਂ ਨਹੀਂ ਹੋਇਆ, ਪਰਮੇਸ਼ਰ ਦੀ ਮਰਜ਼ੀ ਹੈ। ਇਹ ਮਰਜ਼ੀ 'ਤੇ ਛੱਡਿਆ ਹੋਇਆ ਇੱਥੇ, ਜਦ ਘਰ 'ਚ ਲੈ ਜਾਓ ਜਿੱਥੇ ਹੋ ਰਿਹਾ ਉੱਥੇ ਕਿਉਂ ਦੇ ਜਵਾਬ ਨੇ ਸਾਰੇ। ਉੱਥੇ ਪੁੱਛਣ ਵਾਲਾ ਕੋਈ ਨਹੀਂ, ਉੱਥੇ ਪੁੱਛਣ ਵਾਲਾ ਕੋਈ ਨਹੀਂ, ਕਿਉਂ ਦੇ ਜਵਾਬ ਪੁੱਛਣ ਵਾਲੇ ਇੱਥੇ ਨੇ ਵੀ ਤੁਸੀਂ ਕਿਉਂ ਹੋ ਰਹੇ ਅਤੇ ਕੀ ਲੈਣਾ। ਖੂਹ ਹੈ ਕੱਚਾ, ਉਹ ਜੋ ਡਿੱਗੀ ਜਾਂਦੀ ਹੈ ਢਿਗਾਂ, ਕਿਉਂ ਡਿੱਗਦੀਆਂ, ਤੈਂ ਕੀ ਲੈਣਾ, ਤੂੰ ਖੂਹ 'ਚੋਂ ਬਾਹਰ ਨਿਕਲ ਜਾ, ਢਿਗ ਥੱਲੇ ਨਾ ਜੇ ਤੇਰਾ ਮਤਲਬ ਸਿਰਫ ਖੂਹ 'ਚੋਂ ਚਿਹਰੇ 'ਚੋਂ ਬਾਹਰ ਨਿਕਲਣਾ। ਕਿਉਂ ਡਿੱਗਦਾ, ਕਿਉਂ ਹੁੰਦਾ, ਤੈਂ ਤਾਂ ਲੈਣਾ ਕੀ ਹੈ, ਤੂੰ ਆਪ ਬਜ ਵੀ ਮੈਂ ਨਾ ਕਿਸੇ ਢਿਗ ਥੱਲੇ ਆ ਜਾ ਬਸ। ਉੱਥੇ ਨੂੰ ਆ ਰਹੀ ਹੈ ਸਾਇੰਸ ਵੀ ਜਿਹਦੀ ਗੁਰਬਾਣੀ ਗੱਲ ਕਰਦੀ ਹੈ। ਆਦਮੀ ਦਾ ਜਨਮ ਸਾਰੇ ਜਾਨਵਰਾਂ ਤੋਂ ਬਾਅਦ 'ਚ ਹੋਇਆ ਹੋਇਆ, 84 ਲੱਖ ਜੂਨ ਤੋਂ। ਟੈਲੀਵਿਜ਼ਨ 'ਚ ਰਾਤ ਦਿਖਾਏ ਤਾਂ 3-3 ਕਰੋੜ ਪਿਛਲੇ ਜਾਨਵਰ ਨੇ ਜਿਹੜੇ, ਉਹਦੀ ਆਦਮੀ ਵਰਗੀ ਸਾਰੀ ਸ਼ਕਲ ਹੈ, 4 ਪੈਰ ਨੇ ਜਿਵੇਂ ਕਿੜਲੇ ਹੁੰਦੇ ਨੇ, ਖੋਹ ਹੁੰਦੀ ਹੈ ਸਾਰੇ ਜਾਨਵਰ। ਉਹਦੋਂ ਬਾਅਦ ਬਾਂਦਰ ਆਇਆ, ਉਹ ਤੋਂ ਬਾਅਦ ਕੀ ਆਇਆ, ਵੀ ਆਦਮੀ ਦੇ ਪੂਰਵਜ ਨੇ ਸਾਡੇ। ਗੁਰਬਾਣੀ ਵੀ ਇਹੀ ਕਹਿੰਦੀ ਹੈ, ਜੂਨਾਂ ਭੁਗਤੇ ਆਇਆ ਸੀ। ਉਹ ਪੌੜੀਆਂ ਕਿਹਨੇ ਚੜ੍ਹਾਇਆ ਤੁਹਾਨੂੰ, ਆਖਰੀ ਪੌੜੀ ਹੈ, ਗੁਰਬਾਣੀ ਵੀ ਇਹੀ ਕਹਿੰਦੀ। ਸ਼ਾਇਦ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਹੈਗਾ ਵੀ ਗੁਰਬਾਣੀ ਇਹ ਕਹਿੰਦੀ ਹੈ। ਉਹ ਹੱਡੀਆਂ ਤੋਂ ਸਾਬਤ ਕਰਦੇ ਨੇ, ਪਿੰਜਰਿਆਂ ਤੋਂ ਸਾਬਤ ਕਰਦੇ ਨੇ, ਜਿਹੜੇ ਅਭਿਸ਼ੇਕ ਉਹਨਾਂ ਨੂੰ ਮਿਲਦੇ ਨੇ, ਭੋਗੇ ਨੇ, ਸੰਖ ਨੇ, ਉਹਨਾਂ ਦੇ ਵਿੱਚ ਜੀਵ ਸੀ ਪੁਰਾਣੇ ਨੇ, 20-20 ਕਰੋੜ ਸਾਲ ਦੇ ਨੇ। ਉਹ ਕਹਿੰਦੇ ਨੇ 20 ਕਰੋੜ ਸਾਲ ਦੇ ਨੇ, ਉਹਨਾਂ ਕੋਈ ਹਿਸਾਬ ਹੋਊਗਾ ਉਹਨਾਂ ਦਾ ਨਾਪਣ ਦਾ ਚੀਜ਼ਾਂ ਨੂੰ। ਗੁਰਬਾਣੀ ਪਹਿਲਾਂ ਹੀ ਕਹਿੰਦੀ ਹੈ 42 ਲੱਖ ਜੋਨ ਪਾਣੀ 'ਚ ਹੈ ਪਹਿਲਾਂ, ਧਰਤੀ ਉਹਦੇ ਬਾਅਦ 'ਚ ਪੈਦਾ ਹੋਈ ਹੈ, ਧਰਤੀ ਬਾਅਦ 'ਚ ਪੈਦਾ ਹੋਈ ਹੈ, ਪਹਿਲਾਂ ਪਾਣੀ ਸੀ ਸਿਰਫ। ਧਰਤੀ ਕਿਵੇਂ ਪੈਦਾ ਹੋਈ ਹੈ, ਧਰਤੀ ਪੈਦਾ ਹੋਈ ਹੈ ਜਿਹੜੇ ਕੱਛ ਮੱਛ ਅਵਤਾਰ ਨੇ ਜਿਹੜੇ, ਉਹੀ ਉਹ ਕਹਿ ਰਹੇ ਨੇ, ਕੱਛ ਮੱਛ ਅਵਤਾਰ ਨੇ ਨਾ, ਪਹਿਲਾਂ ਜਦ ਵੀ ਥਾਈ ਨਹੀਂ, ਉਹੀ ਅਵਤਾਰ ਸੀ, ਬੜਾ ਅਵਤਾਰ, ਗਜ ਅਵਤਾਰ, ਇਹ ਜਿਹੜੇ ਅਵਤਾਰ ਨੇ ਇਹੀ ਸੀਗੇ। ਜਿਹੜਾ ਜਾਨਵਰ ਦੂਜਿਆਂ 'ਤੇ ਹਾਵੀ ਹੋਵੇ ਸਾਰਿਆਂ 'ਤੇ, ਉਹ ਅਵਤਾਰ, ਜਿਹਦਾ ਦਾਬਾ ਹੋਵੇ ਸਾਰਿਆਂ 'ਤੇ। ਹੁਣ ਆਦਮੀ ਇੱਥੇ ਤਾਂ ਅਵਤਾਰ, ਆਦਮੀ ਸਾਰਿਆਂ ਦੇ ਉੱਤੇ, ਕਾਇਨਾਤ ਦੇ ਉੱਤੇ ਹਾਵੀ ਹੈ। ਸ਼ੇਰ ਤਾਂ ਜੰਗਲ ਦਾ ਰਾਜਾ ਕਹਿੰਦਾ, ਸ਼ੇਰ ਸਾਰਿਆਂ 'ਤੇ ਹਾਵੀ ਹੈ। ਆਦਮੀ ਹਾਵੀ ਹੈ, ਇਹੋ ਜਿਹਾ ਦਿਖਾ ਰਹੇ ਨੇ। ਗੁਰਬਾਣੀ ਪਹਿਲਾਂ ਹੀ ਮੰਨਦੀ ਇਹ ਆਤਮਾ ਦੇ ਲੈਵਲ ਤੋਂ ਆਈ ਹੈ ਗੁਰਬਾਣੀ, ਉਹ ਸਰੀਰ ਦੇ ਲੈਵਲ ਤੋਂ ਆ ਰਹੇ ਨੇ, ਕਰਕ ਦੇਖ ਦੇਖ ਕੇ ਦੇਖੋ, ਉਹ ਮਾਇਆ ਦੀ ਖੋਜ 'ਚੋਂ ਆ ਰਹੇ ਨੇ। ਗੁਰਬਾਣੀ ਆਤਮਾ ਦੇ ਲੈਵਲ ਤੋਂ ਆਈ ਹੈ, ਇਹ ਆਤਮ ਗਿਆਨ ਦੇ ਲੈਵਲ ਤੋਂ ਦੱਸੀ ਹੈ ਇੱਥੇ ਗੱਲ, ਡਿਵੈਲਪਮੈਂਟ ਉਹ ਸਰੀਰ ਦੇ ਲੈਵਲ ਤੋਂ ਦੱਸ ਰਹੇ ਨੇ ਡਿਵੈਲਪਮੈਂਟ, ਕਿਉਂਕਿ ਮਾਇਆ ਦੀ ਖੋਜ ਆ, ਦੋਵੇਂ ਖੋਜਾਂ ਪੈਰਲਲ ਚੱਲ ਰਹੀਆਂ।
शब्द गुरु भव सागर तरिया इत उत एको जाना। शब्द गुरु भव सागर तरिया, आ शब्द गुरु है जिन्हें शब्द गुरु का रौला पाया होया, आ शब्द गुरु है। जेड़ा शब्द गुरु ना जुड़ गया भव सागर तो उपर होंदा तरदा होंदा, बिना करना ते सुनने वाला शब्द है जो शब्द गुरु है। वो अखरां च लिखा नहीं जा सकता, वो बोलिया भी नहीं जा सकता। हुक्म ना कहया जाई, हुक्म तो बयान ही नहीं किया जा सकता। जिहड़ी चीज बयान नहीं की जा सकती, कहया नहीं जा सकता, वो लिखा किवें जा सकता है? उहदा अखरी रूप नहीं हुंदा, वो शब्द इहदे विच नहीं है, वो अखर शब्द है, वो अखर इनमें नहीं। ये अखर अखर जाएंगे, ये अखर ने ये पुराना हो जू कागज, ये खिर जाएंगे अखर। पुरानिया पीड़ा से बिरध पीड़ा के संस्कार नहीं करते, रोज करते हैं। जो पुराना होता वो सच नहीं होता, नाले कहने सच पुराना होवे ना ही। जे सच है पुराना क्यों होता है? वो साच शब्द है, सच शब्द वो पुराना नहीं होता। इहनू उहदे नाल तुसीं किवें मिलाता? बुद्धिहीन ने इहे जिन्हां ने मिलाता। वो चीज़ हो रहा है, हो रहा है, उहदी तीजी पलट है, उहदी बराबरी नहीं है, पर इहदी बराबरी भी संसार च हो रही नहीं। संसार दे विच इहदी बराबरी भी है नहीं। होर जिवें गुरमुख की बराबरी संसार च नहीं है, पर सचखंड के हिसाब नाल गुरमुख सब तो छोटा है। इवें शब्द गुरु के मुकाबले जे कुछ भी नहीं, पर संसार च कोई ग्रंथ के बराबर है भी नहीं। संसार सब तो वड्डा है, सचखंड नहीं मिलाया जा सकता। इहनू सच नहीं है, पुराना होंदा है। सच पुराना होवे ना ही तो पुराना होंदा। हाँ ये गल है कि भावें ताड़ी दे पत्ते होण, जे उहदे भगवत दे शब्द लिख दिते जाण, अखर लिख दिते जाण, उहनू नमस्कार करना बणदा है। इहदा मतलब इह नहीं नमस्कार नहीं करना, इहदी इज्जत नहीं करनी, पर दोहां च फर्क जरूर समझणा। जे उह शब्द इहनू मान लिया फिर उह रह जूगा, उत्थे जा ही नहीं सकदा, अवस्था बणनी होंदी साडी कदे वी। दोहां दा फर्क समझण दी लोड़ है। ये अपनी जगह, वो अपनी जगह, इहदी मानता अपनी जगह, उहदी अपनी जगह। हुक्म तां बोलिया नहीं जा सकता, जो बोलिया नहीं जा सकता लिखिया नहीं जा सकता, जो लिखा ही नहीं उही बुझण वाली गल है, जो लिख तो बाहर रह गई उही बुझण वाली गल है। हुक्म बुझण वाली गल है, हुक्म बूझ परम पद पाई, क्योंकि हुक्म बुझना पऊगा समझण तो परे। समझी चीज वो जा सकती है जिहड़ी बोली जा सकती है, जिहड़ी बोली वो नहीं जा सकती, उहनू समझोगे किवें? जिहड़ी बोली जा सकती है उही लिखी जा सकती है, जिहड़ी लिखी नहीं जा सकती उहनू समझोगे किवें? इस करके अकथ कथा है, अकथ कथा कथी ना जाए, ये कथन तो परे है। इस करके दी समझ नहीं आती, इस करके स्लिप हो जाती है बुद्धि। शब्द गुरु भव सागर तरिया, शब्द गुरु वो है, शब्द गुरु ओहदे नाल जुड़िया भव सागर दे विच रहना भी तरदा रहना उपर रहना भव सागर। इतों उत्त एको जाना है, इतों उत्त एको जाना। आ संसार जिहड़ा हैगा, आ लोक और परलोक, उहदे वास्ते फिर इक्को ही है, कोई फर्क नहीं, क्योंकि जिहड़ा भव सागर है उह तो सुख सागर दे विचे है। शब्द तो सर्वव्यापी है, यही शब्द इत्थे है जिहड़ा, यही दरगाह च है शब्द, उत्थों यही आया, राज बदलिया नहीं,
ਇਹਦਾ ਮਤਲਬ ਇਹ ਵੀ ਮਾਇਆ ਵਿੱਚ ਆ ਕੇ ਉਹਦਾ ਕੋਈ ਰੰਗ ਰੂਪ ਬਦਲ ਗਿਆ, ਜਿਹੋ ਜਿਹਾ ਉੱਥੇ ਚੱਲਿਆ ਸੀ ਉਹੋ ਜਿਹਾ ਇੱਥੇ, ਕੋਈ ਫਰਕ ਨਹੀਂ ਪਿਆ ਮਾਇਆ 'ਚ ਪ੍ਰਵੇਸ਼ ਕੀਤੇ 'ਤੇ, ਭਵ ਸਾਗਰ 'ਚ ਆ ਕੇ ਉਹ 'ਚ ਕੋਈ ਤਬਦੀਲੀ ਨਹੀਂ ਆਈ। ਇਹੀ ਸ਼ਬਦ ਸੱਚਖੰਡ 'ਚ ਹੈ, ਜਿਹੋ ਜਿਹਾ ਸੀ ਉਹੋ ਜਿਹਾ ਰੂਪ, ਉਹਦਾ ਰੂਪ ਰੰਗ ਬਦਲਦਾ ਹੀ ਨਹੀਂ, ਕੋਈ ਫਰਕ ਨਹੀਂ। ਜਿਹਨ ਵਰਨ ਨਹੀਂ ਛਾਇਆ ਮਾਇਆ, ਨਾਨਕ ਸ਼ਬਦ ਪਛਾਣਾ। ਉਹ ਸ਼ਬਦ ਹੈ ਜਿਹਦਾ ਨਾ ਕੋਈ ਚਿਹਨਾ, ਨਾ ਵਰਨਾ, ਨਾ ਛਾਇਆ, ਨਾ ਮਾਇਆ, ਨਾਨਕ ਸ਼ਬਦ ਪਛਾਣ। ਉਸ ਸ਼ਬਦ ਨੂੰ ਪਛਾਣਨਾ ਹੈ। ਚਿਹਨ ਵਰਨ ਨਹੀਂ ਛਾਇਆ ਮਾਇਆ, ਉਹਦੇ ਦਾ ਚਿਹਨ ਵੀ ਹੈ, ਵਰਨ ਵੀ ਹੈ, ਛਾਇਆ ਵੀ ਹੈ, ਮਾਇਆ ਵੀ ਹੈ। ਗੁਰੂ ਗ੍ਰੰਥ ਸਾਹਿਬ ਦੀ ਇਹ ਸ਼ਬਦ ਕਿਵੇਂ ਹੋ ਗਿਆ? ਇਹਨੂੰ ਸ਼ਬਦ ਗੁਰੂ ਕਹਿਣ ਵਾਲੇ ਮਹਾਂਮੂਰਖ ਨੇ। ਚਿਹਨ ਵਰਨ ਨਹੀਂ ਛਾਇਆ ਮਾਇਆ, ਮਾਇਆ ਜਿੱਥੇ ਉਹ ਛਾਇਆ ਉਹਦੀ ਹੋਊਗੀ, ਮਾਇਆ ਜਿਹਦੇ ਛਾਇਆ ਹੋਊਗੀ। ਨਾਨਕ ਸ਼ਬਦ ਪਛਾਣ, ਨਾਨਕ ਕਹਿੰਦਾ ਉਸ ਨੂੰ ਸ਼ਬਦ ਪਛਾਣਨਾ, ਛਾਇਆ ਮਾਇਆ ਨਹੀਂ ਹੈ। ਉਹ ਕੰਨਾਂ ਨੂੰ ਨਹੀਂ ਸੁਣਦਾ ਹੈ ਸ਼ਬਦ, ਨਾ ਉਹਦੀ ਛਾਇਆ। ਛਾਇਆ ਕੀ ਹੁੰਦੀ ਹੈ? ਛਾਇਆ ਜਿਹੜੇ ਸ਼ਬਦ ਦੀ ਹੁੰਦੀ ਹੈ ਉਹਦਾ ਭਰਮ ਨਾਸ ਨਹੀਂ ਕਰਦਾ, ਛਾਉਂ ਦੇ ਵਿੱਚ ਹਨੇਰਾ ਰਹਿੰਦਾ। ਉਹਦੀ ਛਾਇਆ ਨਹੀਂ, ਇਸ ਕਰਕੇ ਉਹ ਭਰਮ ਦਾ ਨਾਸ ਕਰਦਾ। ਇਹ ਸ਼ਬਦ ਦੀ ਛਾਇਆ ਹੈ, ਭਰਮ ਦਾ ਨਾਸ ਨਹੀਂ ਕਰਦਾ, ਭਰਮ ਨੂੰ ਘਟਾਉਂਦਾ, ਨਾਸ ਨਹੀਂ ਕਰਦਾ, ਕਿਉਂਕਿ ਉਹ ਸ਼ਬਦ ਦੀ ਛਾਇਆ ਹੈ। ਉਹਦੀ ਇਹ ਜਿਹੜਾ ਬੋਲਦੇ ਆ ਸ਼ਬਦ, ਇਹਦੀ ਵੀ ਛਾਇਆ ਹੈ। ਉਹ ਛਾਇਆ ਨੂੰ ਇਹ ਕੈਮਰਾ ਫੜਦਾ, ਆ ਟੇਪ ਰਿਕਾਰਡਰ ਫੜਦਾ, ਟੇਪ ਰਿਕਾਰਡਰ ਕੀ ਚੀਜ਼ ਫੜਦਾ? ਚਿਹਨ ਵਰਨ ਔਰ ਛਾਇਆ ਨੂੰ ਫੜਦਾ, ਹਵਾ ਨੂੰ ਫੜਦਾ, ਕੈਚ ਕਰਦਾ, ਸਾਊਂਡ ਨੂੰ ਕੈਚ ਕਰਦਾ। ਇਹਦਾ ਬੋਲਣ ਵਾਲਾ ਜਿਹੜਾ ਮੂੰਹ ਦਾ ਸ਼ਬਦ, ਉਹਦੀ ਚਿਹਨ ਵਰਨ ਵੀ ਹੈ, ਛਾਇਆ ਮਾਇਆ ਵੀ ਹੈ। ਇਹ ਸ਼ਬਦ ਵੀ ਨਹੀਂ ਹੈ, ਉਹ ਇਹ ਕੀ ਹੈ? ਗੁਰਬਾਣੀ ਕੀ ਹੈ? ਗੁਰ ਕੇ ਬਚਨ ਨੇ, ਗੁਰ ਕੇ ਬਚਨ। ਸਤ ਗੁਰ ਕੀ ਬਾਣੀ ਹੈ, ਸਤ ਗੁਰ, ਗੁਰੂ ਨਹੀਂ, ਬਸ ਗੁਰੂ ਔਰ ਗੁਰ ਚ ਜਿਹਨੇ ਫਰਕ ਸਮਝ ਲਿਆ ਨਾ, ਉਹ ਗੁਰੂ ਹੈ, ਇਹ ਗੁਰ ਹੈ। ਸਤ ਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚੇਤਨ ਮਨ ਲਾ ਕੇ ਨਹੀਂ ਗਿਆ, ਕਰੇ ਮਨ ਲਾ ਕੇ ਕਦੇ ਨਹੀਂ ਗਿਆ, ਚਿੱਤ ਲਾ ਕੇ ਕਦੇ ਗਿਆ। ਮਨ 'ਚ ਆਪਣੀ ਮਰਜ਼ੀ ਆ ਜੂਗੀ, ਜਾਂ ਮਰਜ਼ੀ ਜਿੱਥੇ ਮਨ ਹੁੰਦਾ ਉੱਥੇ ਮਰਜ਼ੀ ਬਦਲ ਲੈਂਦਾ। ਉਹ ਮਰਿਆ ਹੋਇਆ ਮਨ ਚਿੱਤ ਬਣ ਜਾਂਦਾ, ਜਦ ਇਹ ਜੋ ਆਪਣੀ ਮਰਜ਼ੀ ਖਤਮ ਹੁੰਦੀ ਹੈ ਫਿਰ ਇਹ ਚਿੱਤ ਹੈ, ਫਿਰ ਮਨ ਨਹੀਂ ਰਹਿੰਦਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ। ਚੌਪਾਈ ਚ ਕੀ ਕਿਹਾ ਸੀ? ਖਬਰੀ ਕਰੋ ਹੱਥ ਦੇ ਪੂਰਨ ਹੋਏ ਚਿੱਤ ਕੀ ਇੱਛਾ। ਮਨ ਕੀ ਇੱਛਾ ਨਹੀਂ ਕਿਹਾ, ਚਿੱਤ ਕੀ ਇੱਛਾ ਕਿਹਾ, ਕਿਉਂ ਕਿਹਾ ਚਿੱਤ ਕੀ ਇੱਛਾ? ਇਹਨਾਂ ਨੂੰ ਕੀ ਪਤਾ ਚੌਪਾਈ ਕਿਵੇਂ ਲਿਖੀ ਹੋਈ ਹੈ? ਇਹ ਰੌਲਾ ਪਾਉਂਦੇ ਨੇ ਚੌਪਾਈ ਦੇ ਖਿਲਾਫ਼, ਇਹਨਾਂ ਨੂੰ ਪਤਾ ਕੀ ਹੈ ਮੂਰਖਾਂ ਨੂੰ? ਚਿੱਤ ਕੀ ਇੱਛਾ ਕਿਉਂ ਆਇਆ, ਮਨ ਕੀ ਇੱਛਾ ਕਿਉਂ ਨਹੀਂ ਆਇਆ? ਇਹ ਤਾਂ ਮਨਮੁੱਖ ਨੇ ਆਪ, ਇਹਨਾਂ ਨੂੰ ਕੀ ਪਤਾ ਚਿੱਤ ਕੀ ਇੱਛਾ, ਮਨ ਕੀ ਇੱਛਾ ਦਾ ਕੀ ਫਰਕ ਹੁੰਦਾ, ਕੀ ਜਾਣਨਾ ਹੈ? ਚਿੱਤ ਕੀ ਇੱਛਾ ਔਰ ਮਨ ਕੀ ਇੱਛਾ ਅਲੱਗ ਅਲੱਗ ਚੀਜ਼ ਹੈ। ਚਿੱਤ ਦੇ ਵਿੱਚ ਜਿਹੜੀ ਚਿੱਤ ਬਣੀ ਹੈ ਉਹ ਹੋਰ ਹੈ, ਸੱਚ ਦੀ ਹੈ। ਚਿੱਤ ਮੈਂ ਚਿੱਤੋ ਚਿੱਤ ਬਣੀ, ਜੇ ਚਿੱਤ ਬਣੀ ਚਿੱਤ ਬਣੀ ਹੈ, ਮਨ ਚ ਨਾ ਚਿੱਤੋ ਚਿੱਤ ਚ ਚਿੱਤੋ। ਚਿੱਤ ਅੰਤਰਾਤਮਾ, ਉਹ ਮਾਇਆ ਤੋਂ ਲਿਪਤ ਹੈ। ਉਹਦੀ ਚਿੱਤ ਬਣੀ ਸੱਚ ਨੂੰ ਹੱਕ ਇਨਸਾਫ ਦੀ ਹੋਊਗੀ,
ਮਨ ਦੀ ਚਿਤਵਣੀ ਪਾਪ ਦੀ ਹੋ ਗਈ, ਪਾਪ ਦੀ ਹੋ ਗਈ। ਇਹਦੀ ਲੋਚ ਹੈ ਬੁਰੇ ਦੀ, ਇਹਨੂੰ ਭੁੱਖੇ ਮਾਇਆ ਦੀ, ਇਹ ਆਪਣੀ ਮਰਜ਼ੀ ਪ੍ਰਧਾਨ ਰਹੀ, ਚਿੱਤ ਵਿੱਚ ਆਪਣੀ ਮਰਜ਼ੀ ਪ੍ਰਧਾਨ ਰਹੀ। ਪੂਰਨ ਹੋਏ ਚਿੱਤ ਕੀ ਇੱਛਾ, ਕੀ ਚਿੱਤ ਕੀ ਇੱਛਾ, ਤਬ ਚਾਨਣ ਮਨ ਰਹੇ ਹਮਾਰਾ। ਮਨ ਦੇਖੋ ਚਿੱਤ ਨਹੀਂ, ਤਬ ਚਾਨਣ ਮਨ ਰਹੇ ਹਮਾਰਾ, ਮੇਰਾ ਮਨ ਤੇਰੇ ਚਰਨਾਂ 'ਚ ਰਹੇ। ਇੱਥੇ ਲਿਆਂਦਾ ਮਨ, ਮਨ ਤਾਂ ਬਾਗੀ ਹੈ, ਕੌਣ ਲਿਖ ਦੂ, ਇਹ ਬਾਹਮਣ ਲਿਖ ਦੂਗਾ। ਜਿੱਦਣ ਅਰਥ ਕਰਕੇ ਦਿਖਾਇਆ ਉਦਣ ਇਹ ਗੁੱਬ ਹੋ ਜਾਣਗੇ, ਗੁੱਬ। ਜਿੱਦਣ ਅਰਥ ਕਰੇ ਦਸਮ ਦੇ ਗੁੰਮ ਹੋ ਜਾਣਗੇ ਗੁੰਮ, ਇਹਨਾਂ ਨੂੰ ਗੱਲੇ ਨਹੀਂ ਆਉਣੀ ਕੋਈ। ਆਪਣਾ ਜਾਣ ਕਰੋ ਪ੍ਰਤਿਫਲ, ਇਹਦੀਆਂ ਪੰਕਤੀਆਂ ਦੱਸੋ ਗੁਰਮਤ ਨਾਲ ਮਿਲਦੀ ਹੈ ਕਿ ਨਹੀਂ ਮਿਲਦੀ, ਕੋਈ ਸਾਬਤ ਕਰੇ ਵੀ ਗੁਰਮਤ ਨਹੀਂ ਮਿਲਦੀ ਇਹ ਗੱਲ। ਭਾਈ ਗੁਰਦਾਸ ਜੀ ਵਾਲੋਂ ਲਈ ਬੈਠਣ ਜਿਹੜੀਆਂ ਹੋਈ ਹਿੰਦੂ ਮਤ, ਉਹਨਾਂ ਲਈ ਬੈਠੇ ਨਾ ਜਿਹੜਾ ਕੂੜ ਕਬਾੜ ਹੈ। ਜੇ ਸਮਝ ਹੁੰਦੀ ਗੁਰਮਤ ਦੀ ਤਾਂ ਉਹਦਾ ਪਤਾ ਲੱਗ ਜਾਂਦਾ ਵੀ ਕੂੜ ਕਬਾੜ ਹੈ। ਅਸਲ 'ਚ ਉਹਨਾਂ ਨੂੰ ਮਿਲਾ ਕੇ ਇਹਨੂੰ ਦੇਖਦੇ ਨੇ, ਉਹਨਾਂ ਨਾਲ ਮਿਲਾ ਕੇ ਤਾਂ ਗੁਰਬਾਣੀ ਵੀ ਗਲਤ ਹੈ ਸਾਰੀ। ਫਿਰ ਜੇ ਭਾਈ ਗੁਰਦਾਸ ਦੀਆਂ 12 ਦੇ ਐਨਕ ਲਾ ਕੇ ਦੇਖੀਏ ਗੁਰਬਾਣੀ ਸਾਰੀ ਉਹ ਗਲਤ ਹੈ। ਫਿਰ ਸਿੱਧਾਂ 'ਚ ਸ਼ਕਤੀਆਂ ਹੈਗੀਆਂ ਨੇ, ਉਹ ਫਿਰ ਕਰਾਮਾਤਾਂ ਜਸਟੀਫਾਈ ਹੁੰਦੀਆਂ ਨੇ, ਗੁਰਬਾਣੀ ਕਰਾਮਾਤਾਂ ਨੂੰ ਮੰਨਦੀ ਨਹੀਂ ਹੈ, ਜਸਟੀਫਾਈ ਹੁੰਦੀਆਂ ਨੇ। ਪੁੱਠੀ ਮਤ ਹੋਈ ਹੋਈ ਹੈ ਵਿਦਵਾਨ ਨੇ ਨਾ, ਉਹ ਸੌਖੀਆਂ ਨੇ 12 ਸਮਝ ਆਉਂਦੀ ਹੈ। ਐਵੇਂ ਕਵਿਤਾ ਬਬੂਲੀ ਜੀ ਕਿਸੇ ਬੰਦੇ ਦੀ ਕਿਹੜੀ ਫਿਲੋਸਫੀ ਹੈ, ਆ ਜਿਹੜੀ ਗੱਲ ਫਿਲੋਸਫੀ ਦੀ ਹੈ ਆਹ ਗੁਰੂ ਨਾਨਕ ਦੀ, ਕਿਹੜੀ ਪੌੜੀ 'ਚ ਗੱਲ ਕੀਤੀ, ਇਹ 40 ਪੌੜੀਆਂ 'ਚੋਂ ਇੱਕ ਪੌੜੀ ਦੱਸਣ ਜਿੱਥੇ ਵਿਆਖਿਆ ਗੁਰਮਤ ਦੀ ਹੈ, ਉਹਨੇ ਕੀਤੀ ਇੱਕ ਪੌੜੀ ਭਾਈ ਗੁਰਦਾਸ ਦੀ ਦੱਸਣ ਜਿੱਥੇ ਗੁਰਮਤ ਦੀ ਫਿਲੋਸਫੀ ਦੀ ਵਿਆਖਿਆ ਕੀਤੀ ਇੱਕ ਪੌੜੀ। ਕਹਿੰਦੇ ਜੀ ਗੁਰਬਾਣੀ ਦੀ ਵਿਆਖਿਆ ਕੀਤੀ ਹੈ, ਲੈ ਦੱਸੋ। ਜਿੱਦਾਂ ਸਾਨੂੰ ਗੁਰਬਾਣੀ ਦੀ ਵਿਆਖਿਆ ਦਾ ਪਤਾ ਲੱਗੂਗਾ ਉਦੋਂ ਹਾਂ ਜਿੰਦਾ ਨਾ ਅਕਲ ਨੂੰ ਜਿੰਦਾ ਉਹਨਾਂ ਦੀ ਲੱਗਿਆ ਹੋਇਆ।